ਕੀ ਜਾਮਣਾ ਥਾਈਆਂ ਹੈ ਯਾਰ ਚਾਰਾਂ ਤਾਂ ਹੁਣ ਮੈਂ ਜਵਾਕਾਂ ਨੂੰ ਲੈ ਕੇ ਜਾਣਾ ਤਾਂ ਵੀ ਨਹੀਂ ਸਰਨਾ ਹੈ ਐਂ ਕਰਦਾ ਇਹ ਤਾਂ ਮੈਂ ਆਪ ਹੀ ਖਾ ਲੂੰਬੜਾਂ ਦੇ ਵੇਖਣਾ ਹੈ ਲੱਗਦਾ ਤਾਂ ਹੈ ਨਹੀਂ ਕੋਈ ਖੇਤ ਆ ਫਿਰ ਵੀ ਇੱਕ ਵਾਰੀ ਚੈੱਕ ਕਰਦੇ ਹਾਂ ਚਾਚਾ ਇਹਨਾਂ ਦੇ ਤੋੜਦੇ ਹਾਂ ਜਾਮਣਾ ਜਾਮਣਾ ਬਹੁਤ ਮਿੱਠੀਆਂ ਇਹਨਾਂ ਦੇ ਲੈ ਬਣ ਕੀ ਗੱਲ ਲੱਗਦਾ ਕੋਈ ਹੈ ਹੀ ਨਹੀਂ ਖੇਤ ਜਾਮਣ ਜੱਟ ਪੈਗ ਇੱਕ ਪੈਗ ਇੱਕ ਜਾਮਣ ਲਫਾਫਾ ਭਾਲਦੇ ਹਾਂ ਲੈ ਲਫਾਫਾ ਵੀ ਮਿਲ ਗਿਆ ਲੈ ਵੀ ਹੁਣ ਇਹ ਲਫਾਫਾ ਭਰੂਗਾ ਜਾਮਣਾ ਨਾਲ ਤੇ ਲੂੰਬੜ ਖੇਤ ਹੈ ਹੀ ਨਹੀਂ ਖਰਾਬ ਹੋ ਜੂ ਆਪ ਹੀ ਖਾ ਲੈਣੇ ਕਿਤੇ ਆ ਵੀ ਨਾ ਜਾਵੇ ਨਹੀਂ ਨੀ ਕੋਈ ਨਾ ਤੋੜ ਤੋੜ ਲਾ ਭਰ ਲਾ ਲਫਾਫਾ ਭਰ ਲਾ ਭਰ ਲਾ ਭਰ ਲਾ ਚਾਚਾ ਥੋੜੀ ਇੱਕ ਅਸਰ ਛੱਡ ਗਿਆ ਕਹਿੰਦੇ ਖੰਡ ਖੁੰਡ ਪਾ ਦੇ ਨਾ ਜੜ ਚ ਖੰਡਰਾਂ ਮਿੱਠੀਆਂ ਹੋ ਜਾਂਦੀਆਂ ਮੈਂ ਉਧਰ ਚੱਲ ਕੋਈ ਨਾ ਤੇਰੀਆਂ ਜਾਮਣਾ ਤੂੰ ਐ ਕਰੀ ਉੱਥੇ ਜਾ ਕੇ ਨਾ ਇਹ ਗੱਲ ਕਹਿਣੀ ਆ ਵੀ ਚਾਚਾ ਆਹ ਕੰਮ ਤਾਂ ਮਾੜਾ ਹੋਇਆ ਚਾਚਾ ਆਹ ਕੰਮ ਤਾਂ ਮਾੜਾ ਹੋਇਆ ਹਾਂ ਬਾਕੀ ਫਿਰ ਮੈਂ ਜਾਣਾ ਮੇਰਾ ਕੰਮ ਜਾਣੇ ਦੇਖੀ ਕੀ ਤੂੰ ਨਾ ਕੀ ਬਣਦੀ ਆ ਜਾ ਹੋਰ ਵੀ ਕੀ ਤੂੰ ਚਾਹ ਕਿੱਥੇ ਆ ਬਹਿ ਜਾ ਚਾਹ ਪਿਉਂਦੇ ਉਹ ਚਾਹ ਪਿਉਂਦੇ ਆ ਚਾਹ ਤਾਂ ਨੀ ਪੀਣੀ ਕੋਈ ਨੀ ਕੋਈ ਨੀ ਚਾਹ ਲੈ ਕੇ ਬਹਿ ਜਾ ਫੱਟੀ ਲੈ ਲਾ ਕੋਈ ਨੀ ਕੋਈ ਨੀ ਚਾਚਾ ਮੈਂ ਚਾਰ ਕੀ ਜਾਮਣਾ ਤੋੜ ਕੋਈ ਨੀ ਚਾਰ ਤੋੜੀਆਂ ਫਿਰ ਕੀ ਹੋ ਗਏ ਚਾਰ ਤੋੜੀਆਂ ਫਿਰ ਕੋਈ ਨੀ ਕੋਈ ਨੀ ਕੋਈ ਨੀ ਹੋਰ ਦੱਸ ਹੋਰ ਵਧੀਆ ਚਾਚਾ ਤੂੰ ਦੱਸ ਕੈਮਰੇ ਨਾਲ ਕੇਲੇ ਵੀ ਲੱਗੇ ਆਪਣੇ ਲੈ ਜਾਣੇ ਸੁਣ ਕੇ ਨਹੀਂ ਚਾਚਾ ਕੀ ਦੁਨੀਆ ਦਾ ਕੀ ਪਰਵਾਸਾ ਬਲ ਵਿੱਚ ਤੋੜਾ ਤੇ ਬਲ ਵਿੱਚ ਮਾਸਾ ਇੱਥੇ ਹੀ ਰਹਿ ਜਾਣਾ ਸਾਰਾ ਆਪਣਾ ਤਾਂ ਭਾਈ ਸੇਵਾ ਕਰੀ ਵੀ ਆ ਲੈ ਪੁੱਤਰਾ ਪਾ ਚਾਹ ਹੁਣ ਕੋਈ ਨੀ ਕੋਈ ਕਿਤੇ ਨਾ ਦੇ ਪਹਿਲਾਂ ਕੀ ਚੱਲ ਬਹੁਤ ਹੈ ਚੱਲ ਕੀਤੇ ਚੱਕਲਾ ਚੱਕਲਾ ਚੱਲ ਚਾਰ ਕੀ ਤੋੜਗਾ ਜਾਮਣਾ ਕੋਈ ਨੀ ਤੁਹਾਡੇ ਵਾਸਤੇ ਤਾਂ ਲਾਈਆਂ ਯਾਰ ਜਵਾਕ ਚਾਚਾ ਵੈਸੇ ਗੱਲ ਤਾਂ ਮਾੜੀ ਹੋਈ ਮਾੜੀ ਤਾਂ ਹੋਈ ਭਤੀਜ ਹੁਣ ਫਿਰ ਕਰ ਵੀ ਕੀ ਸਕਦੇ ਆ ਆਪਾਂ ਹੈ ਕੀ ਹੋ ਗਿਆ ਚਾਚਾ ਉਹ ਬਸ ਪੁੱਛ ਨਾ ਕੀਤਾ ਯਾਰ ਹੋ ਜਾਂਦੀਆਂ ਮਾੜੀਆਂ ਗੱਲਾਂ ਯਾਰ ਬਸ ਚਾਚਾ ਕੀ ਹੋ ਗਿਆ ਉਹ ਕਿਹੜਾ ਪਤਾ ਲੱਗਦਾ ਹੈ ਤੇਰੇ ਮੂੰਹ ਜਾ ਵੀ ਉੱਡਿਆ ਲੱਗਦਾ ਚਾਚਾ ਕੀ ਗੱਲ ਕਿਉਂ ਯਾਰ ਮਾੜਾ ਟਾਈਮ ਆਉਂਦਾ ਕਿੱਥੇ ਵੀ ਮਾੜਾ ਟਾਈਮ ਆਇਆ ਪਤਾ ਲੱਗਿਆ ਜਾਂ ਦੱਸ ਕੇ ਚਾਚਾ ਦੱਸ ਤਾਂ ਦੇ ਮੈਨੂੰ
मेरे साड़ी ना मेनू पाके गई सी सोने दी चैन संगली गल च पाउने ਲੈ ਯਾਰ ਸੋਨੇ ਦੀ ਸੀ ਪਿਓਰ ਸੋਨੇ ਦੀ ਆਰਟੀਫੀਸ਼ੀਅਲ ਸੋਨੇ ਦੀ ਸੀ ਯਾਰ ਜਿਵੇਂ ਉਹ ਆਪਣਾ ਕੀ ਕਹਿੰਦੇ ਹੁੰਦੇ ਆ ਉਹਨੇ ਦਾ ਜਿਵੇਂ ਗੁੱਡ ਮਤਲਬ ਚੰਗਾ ਤੇ ਜਿਵੇਂ ਵੈਰੀ ਗੁੱਡ ਮਤਲਬ ਬਾਲਾ ਚੰਗਾ ਉਵੇਂ ਜੇਕਰ ਇੱਕ ਤਾਂ ਹੁੰਦਾ ਗਾ ਗੋਲਡ ਯਾਨੀ ਕਿ ਸਿਉਣਾ ਇੱਕ ਹੁੰਦਾ ਆਰਟੀਫੀਸ਼ੀਅਲ ਗੋਲਡ ਮਤਲਬ ਬਹੁਤ ਜ਼ਿਆਦਾ ਸਿਉਣਾ ਤੇ ਮਹਿੰਗੀ ਤਾਂ ਸੀਗੀ ਯਾਰ ਹੁਣ ਦੋ ਤਿੰਨ ਤੋਲਿਆਂ ਦੀ ਸੀਗੀ ਹੁਣ ਸਸਤੀ ਥੋੜੀ ਬਣਦੀ ਅੱਜ ਦੇ ਲੈ ਭਾਅ ਕੀ ਹੈ ਸਿਉਣੇ ਦਾ ਕਿੱਥੇ ਡਿੱਗ ਪਈ ਯਾਰ ਪਤਾ ਹੀ ਨੀ ਲੱਗਿਆ ਕਿੱਥੇ ਸਿੱਟ ਬੈਠਾ ਹੋਣਾ ਦੇ ਲਾ ਗਲ ਦੇ ਵਿੱਚ ਖਾਲੀ ਗਾਲ ਆ ਯਾਰ ਲੱਭੀ ਨੀ ਲੱਭੀ ਕਿੱਥੇ ਹੈਗੀ ਇੱਥੇ ਲੱਭ ਲੈਨੇ ਆ ਲੱਭ ਕਿੱਥੇ ਲੈਨੇ ਯਾਰ ਹੋਣਾ ਕੱਦੂ ਕਰੀ ਜਾਂਦਾ ਸੀਗਾ ਮੈਂ ਤਾਂ ਉਹ ਉੱਥੇ ਮੈਂ ਖੱਡ ਖੁੱਡ ਜੀ ਦੇਖਣ ਵਗ ਗਿਆ ਵੀ ਕਿਤੇ ਖੱਡ ਖੁੱਡ ਨਾ ਹੋਵੇ ਬਟ ਜੀ ਅੱਧੀ ਕੁ ਪਹੁੰਚਿਆ ਆ ਮਨ ਜਿਹਾ ਖਰਾਬ ਹੋ ਗਿਆ ਆ ਕੇ ਇੱਥੇ ਬੈਠ ਗਿਆ ਯਾਰ ਹੁਣ ਮੈਂ ਚੱਲ ਚਾਹ ਪੀਨੀ ਆ ਵੀ ਹੋਰ ਕੀ ਕਰ ਸਕਦੇ ਹੁਣ ਤਿੰਨ ਤੋਲਿਆਂ ਦੀ ਹੈ ਤੂੰ ਆਪ ਸਹਾਲ ਆ ਹੁਣ ਕਿਹੜੇ ਹਿਸਾਬ ਨੂੰ ਜਾਂਦਾ ਦੱਸ ਹੁਣ ਹਨਾ ਇਮਾਨਦਾਰ ਬੰਦਾ ਨੀ ਕੁਝ ਜੇ ਕੋਈ ਲੱਭ ਦੇ ਤਾਂ ਮੈਂ ਤਾਂ ਇਹ ਵੀ ਗੱਲ ਕਹਿੰਦੀ ਸੀ ਵੀ ਅੱਧੀ ਚੈਨ ਉਹਦੇ ਵਿੱਚੋਂ ਮੈਂ ਉਹ ਬੰਦੇ ਨੂੰ ਦੇ ਦੂੰਗਾ ਮਾਨਤਾ ਚਾਚਾ ਫਿਰ ਪੱਕਾ ਅੱਧੀ ਚੈਨ ਦੇਗਾ ਜੇ ਮੈਂ ਕੋਸਟ ਕਰ ਲੈਣਾ ਚੈਨ ਤਾਂ ਮੈਂ ਤਾਂ ਦੇ ਦੂੰਗਾ ਹੁਣ ਤੂੰ ਐਂ ਦੇਖ ਲੈ ਜੇ ਤਿੰਨ ਤੋਲੇ ਗਏ ਤਾਂ ਗਈ ਆ ਤੇ ਜੇ ਉਹਦੇ ਵਿੱਚੋਂ ਕੋਈ ਤੋਲਾ ਤੈਨੂੰ ਦੇਤਾ ਜਾਂ ਡੇਢ ਤੋਲਾ ਤੈਨੂੰ ਦੇ ਦੂੰਗਾ ਤਾਂ ਡੇਢ ਤਾਂ ਮੇਰੇ ਕੋਲ ਬਚੂਗਾ ਸੱਚਾ ਪੱਕਾ ਡੇਢ ਤੋਲਾ ਦੇਗਾ ਯਾਰ ਤੈਨੂੰ ਮੈਂ ਲੱਗਦਾ ਗਾ ਫਿਰ ਮੈਂ ਕੋਸਟ ਕਰ ਲੈਣਾ ਤੂੰ ਯਾਰ ਕਿੱਥੇ ਦੱਸ ਦੇ ਕਿੱਥੇ ਡਿੱਗਿਆ ਮੈਂ ਸਮਝ ਕੀ ਕਰਾਂ ਮੇਰਾ ਕਿੱਥੇ ਡਿੱਗਿਆ ਯਾਰ ਹੁਣ ਇੱਥੇ ਕੱਦੂ ਦੇ ਵਿੱਚ ਤੂੰ ਕਿੱਥੇ ਮੱਥਾ ਮਾਰੇਂਗਾ ਸੱਚਾ ਕੋਸਟ ਕਰਨ ਚ ਕੀ ਹਰਜ ਹੈ ਚੱਲ ਦੇਖ ਲੈਣ ਦੇ ਫਿਰ ਡਿੱਗੀ ਉੱਥੇ ਸੀ ਹੋਰ ਤਾਂ ਕਿਤੇ ਹੈ ਨੀ ਕੋਈ ਗੱਲ ਨੀ ਤੂੰ ਦੇਖਿਆ ਪੀਲਾ ਭਰ ਲਾ ਘੁੱਟ ਚਾਹ ਦੇ ਮੈਨੂੰ ਕਹੀ ਲਿਆ ਕੇ ਬੜਾ ਚਾਹ ਇਹ ਤਾਂ ਕਰ ਦੂਗਾ ਕੰਮ ਆਪਣੇ ਤੋਂ ਤਾਂ ਨੀ ਹੁੰਦਾ ਲੱਭ ਲਿਆ ਕੀਤਾ ਤਾਂ ਪਰ ਪਤਾ ਨਾ ਭਲਵਾਨੀ ਬੰਦੇ ਦਾ ਪਤਾ ਹੁੰਦਾ ਨਾ ਮੇਰੀ ਨਿਗਾਹ ਬਹੁਤ ਤੇਜ਼ ਆ ਨਿਗਾਹ ਤਾਂ ਹਾਂ ਹੁਣ ਜਦੋਂ ਜਾਮਣਾ ਦੇਖ ਗਈਆਂ ਨਿਗਾਹ ਤਾਂ ਆਪਣੀ ਤੇਜ਼ ਲੱਭ ਲਾ ਕਿਤਨਾ ਹੱਥ ਨਹੀਂ ਖਵਾਉਂਗਾ ਲੱਭ ਜੇ ਹੁਣ ਮੇਰਾ ਤਾਂ ਯਾਰ ਦਿਮਾਗ ਹੀ ਨੀ ਕੰਮ ਕਰਦਾ ਪਿਆ ਕੁਛ ਆ ਚੱਕ ਲਾ ਜਾਮਣਾ ਕੋਈ ਜਾਮਣਾ ਵੀ ਲੈ ਜੂ ਨਹੀਂ ਨਹੀਂ ਹੱਥ ਨੇ ਹੋਰ ਤੋੜ ਦੇ ਤੂੰ ਦੇਖੀ ਜਾਈ ਚਾਚਾ ਹੁਣ ਪਹਿਲਾਂ ਮੈਨੂੰ ਲੱਭਣ ਦੇ ਸੋਨੇ ਦੀ ਚੇਨ ਆਸੇ ਪਾਸੇ ਥੋੜਾ ਇਧਰਲੇ ਪਾਸੇ ਚੰਗਾ ਚਾਚਾ ਫਿਰ ਚੱਲਦਾ ਮੈਂ ਪੁੱਤ ਜੋਗੀਆਂ ਦੇ ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਐਨਕਾਂ ਤੇ ਮੰਨਣ ਮਰਾਸੀ ਸੰਗਣਾ ਲੈ ਅੱਜ ਤਾਂ ਲੂੰਬੜ ਕਾਬੂ ਚ ਕਰ ਲਿਆ ਕਹਿੰਦਾ ਨੇ ਸਾਰਾ ਪਿੰਡ ਲੂੰਬੜ ਕਾਬੂ ਨਹੀਂ ਆਉਂਦਾ ਨਾਲੇ ਜਾਮਣਾ ਹੈ ਨਾਲੇ ਡੇਢ ਤੋਲਾ ਸਿਉਣੇ ਦਾ ਤੇ ਨਾਲੇ ਭੁੱਕੀ ਤੇ ਹੱਥ ਨੇ ਇੱਕ ਦੋ ਪੰਪ ਜੇ ਮਾਰ ਕੇ ਪੈਗ ਵੀ ਲਾ ਲਾਂਗੇ ਡੇਢ ਤੋਲਾ ਵੀ ਬਹੁਤ ਹੁੰਦਾ ਹੈ ਕੋਈ ਨਾ ਲੱਭ ਤਾਂ ਆਪਾਂ ਲੈਣਾ ਹੀ ਆ ਓਏ ਅੱਖ ਤੇਰੀ ਮਿੱਤਰਾ ਵੇ ਹਿੱਲ ਵਰਗੀ ਲੈ ਗਈ ਕਾਲ ਜਾ ਚੀਰ ਕੇ ਲੱਭ ਜੇ ਨਾ ਚੈਨ ਕਿਤੇ ਇਹ ਤਾਂ ਹਿੱਲ ਜਾ ਰਹੇ ਆਹਾ ਯਾਰੂੰ ਤੇ ਫਸਾ ਤਾਂ ਨਹੀਂ ਗਿਆ ਲੂੰਬੜ ਨਹੀਂ ਮੈਂ ਬਹੁਤ ਭੈੜਾ ਹੋਇਆ ਪਿਆ ਸੀ ਗੁਆਚੀ ਹੂੰ ਪੱਕਾ ਯਾਰ ਕਿੰਨਾ ਥਾਂ ਕੱਢ ਲਿਆਂਦਾ ਹਏ ਬਰਬਾਦ ਆ ਓਏ ਹਏ
काम किया नहीं सी ना कि चल कोई ना हूँ लाल पिस्तों का सारा कुछ ही करना लगती है वो त्यागी लगता त्यागी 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 टक्के भी चैना दे भुलेखे पाते हम चल कोई ना कि होगी सियाने कहिंदे हुंदे आ जिहड़ी सोना ते माया हुंदी आ ना इह धरती च गाहां दी गाहां तुरी जांदी आ पानी है पानी तो तुरी पई होनी है चल गाहां सही ऊंची भी पोचते डेढ़ तोला भी बहुत होंदा है कि किसे क्या बात है हरी बट पोचती झाई लगता चाचा ना कोई होर काम करता करके हो गए पर मूह साले का लूसन वर्गा होया पै चाचे पुछते हैं चल के फिर भी चाचा होर की काम किया डिगी होनी है चल भाई गीतू सिया चंगी तरह देख लिया नहीं इधरले पास जी अद्धी जी बट रही सी पोचन आली सारी पोचती मैं बट पोचती आसे पासे दी घूम गया ठाई नहीं चाचा चैन सियाणा बनया बई बट पोचे होर तो नहीं डिगी कि होर तो यार मैं कितने गया ही नहीं होर तो नहीं मैं कितने गया हाँ सच तू खाल कि नहीं गया सी चाचा हाँ वो सच खब्बल जा उधरों मैं ब्रोड के जाया सी ना खाल जा कट खाया सी वो छेता नहीं डिगा भी खाल भी रख सा दिया खरोड़ा है फिर तू खब्बल जा खरोड़ा है या नहीं चाचा चाचा मैं जाना मैं खुद खब्बल की किड्डी कर लेना खरोड़ देगा हाँ चाचा फिर वो खब्बल जेटा खाल जब मैंने चेक चेक बात सुनी हाँ चाचा वो थे देख रित्ते आना देखी मरी चाचा वो थे हो पक्का पक्का वो थी होर कितने गई नहीं आ ही दो ठीक है मोटे जेको तू मैं भी मित्रा उन्हें है खाल भी कर दूंगा ना खब्बल भी चेक दूंगा हाँ खब्बल दा बाला ही रखी बैठा चाचा खाल च इथे कहिंदा सी हुण तां सारा खब्बल कढ़ता खाल चो वी इथों थे आजूगा चाचा लगता ना मूर्ख बना गया एवं लोग मना हूँ केरा तो मत्थे लगना ही पऊ महंगिया पै गई जामना गीतुआ तेन चल कोई ना तू ही भी दुखन लग गई चाचा ए, ए, चल कोई ना भाई पुछद चाचे जाके कही जी चाके ला जा फिर तोरू भी कही उत्थे छड्या आ उत्थे भी है नहीं
ਮੈਨੂੰ ਤਾਂ ਲੱਗਦਾ ਮੈਂ ਓਏ ਉੱਥੇ ਸਿੱਧਾ ਆ ਭਤੀਜਾ ਵੀ ਚੈਣ ਉਹ ਛੇਤੀ ਉੱਥੇ ਜਾ ਕੇ ਦੇਖ ਚਾਚਾ ਮੈਂ ਤੇਰੇ ਮਖੌਲ ਤਾਂ ਨਹੀਂ ਕਰੀ ਜਾਂਦਾ ਮਖੌਲ ਕਹਿੰਦਾ ਕਰਦਾ ਮੈਨੂੰ ਫੋੜੀ ਜਾਂਦਾ ਮੈਂ ਤਾਂ ਰਿਸ ਕਿਹਾ ਇਸ ਪੁੱਤਰਾ ਲੱਗੀ ਹੁੰਦੀ ਚਾਚਾ ਮੈਨੂੰ ਨਾ ਤੇਰੇ ਮੂੰਹ ਤੇ ਤਰਸ ਆ ਤੇਰਾ ਮੂੰਹ ਉੱਟਿਆ ਪਿਆ ਗਾ ਨਹੀਂ ਤਾਂ ਮੈਂ ਫੜਦਾ ਪੱਠੇ ਚ ਹਾਂ ਉਹ ਪੱਠੇ ਚ ਵੱਢ ਲੈ ਨਾਲੇ ਤੂੰ ਬਾਤ ਖਾਪ ਲੈ ਜੀ ਤੇ ਨਾਲੇ ਚੱਲ ਉੱਥੇ ਤੈਨੂੰ ਚੈਣ ਚਾਹ ਚਾਚਾ ਮੈਂ ਤਾਂ ਗਾਂ ਛੱਡ ਦਿੱਤੀ ਸੀ ਉੱਤੋਂ ਹਟ ਗਈ ਸੀ ਨਾ ਅੱਛਾ ਇਹ ਬੰਦਾ ਬਸ ਹੈ ਚੱਲ ਕੋਈ ਗੱਲ ਨਹੀਂ ਆਪਣੇ ਹੱਥ ਫੜ ਦੇ ਤੇ ਪਰ ਦੇਖੀ ਧਿਆਨ ਨਾਲ ਨਿਗਾ ਚੰਗੀ ਤਰ੍ਹਾਂ ਲਾਈ ਗਾਲੀ ਚ ਨਾ ਨਿਗਾ ਜੀ ਲਾ ਕੇ ਭਾਲੀ ਚਾਚਾ ਮੇਰੀ ਨਿਗਾ ਤੇ ਸ਼ੱਕ ਨਾ ਕਰੀ ਚਾ ਬਾਬਾ ਚੰਕੀ ਲਾ ਕੇ ਤਾਂ ਸੀ ਨਾ 100 ਕੋ ਤੋਂ ਪੁਰ ਜਾ ਨਾ ਨਹੀਂ ਇਹਨੇ ਪਛਾਣ ਲਈਦੀ ਆ ਹਾਂ ਚਾਚਾ ਟੌਪ ਦਾ ਮਿਸਤਰੀ ਸੀ ਜਿਹੜਾ ਚਮਕੀਲਾ ਸੀ ਹਾਂ ਪੁਰ ਜਾ 100 ਕੋ ਤੋਂ ਪਛਾਣ ਲੈਂਦਾ ਸੀ ਹਾਂ ਆਈ ਆ ਫਿਰ ਚਲ ਫਿਰ ਤੂੰ ਐ ਕਰ ਤੂੰ ਜਾ ਹੁਣ ਚਲੀ ਚਾਚਾ ਕਹੀ ਵੇ ਦਾਤੀ ਦੇ ਦਾਤੀ ਵੱਡ ਚ ਪਈ ਆ ਵੱਡ ਚ ਹਾਂ ਚੰਗਾ ਚਾਚਾ ਠੀਕ ਆ ਆ ਗਿਆ ਚਲ ਚਲ ਜਾ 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 ਪੱਠੇ ਵੀ ਬਾਵਾ ਵੱਢ ਤੇ ਕਿੱਥੇ ਆਈ ਇਹਦੇ ਚ ਕਿਹੜਾ ਜੂਰਗਾ ਸਿੱਟਿਆ ਹੋਣਾ ਇਹਨੇ ਐਡੀ ਐਡੀ ਤਾਂ ਪਹਿਲਾਂ ਵਧੀ ਪਈ ਹੈ ਪਾਣੀ ਕਿ ਸੁੱਕਾ ਬਾਣ ਪਿਆ ਸੁੱਕੇ 'ਚ ਕਿਹੜਾ ਜੂਰੀਆ ਪੈਂਦਾ ਤਾਂ ਮਖੌਲ ਕਰ ਗਿਆ ਲੂੰਬੜਾ ਚੱਲ ਹੋਰ ਵੱਢ ਕੇ ਦੇਖ ਲਓ ਤੱਬਾ ਜਾ ਕੀ ਆ ਸਿਆਗੀ ਹੋਵੇ ਪਰ ਦਿਲ ਜਾਂ ਮੰਨਦਾ ਨਹੀਂ ਕਿਉਂਕਿ ਵਧੀ ਬਹੁਤ ਪਈ ਹੈ ਇਹਨਾਂ ਦਾ ਕਹਿੰਦਾ ਸੀ ਚਰੀ ਹੈ ਤਾਂ ਮੱਕੀ ਹੈ ਝੂਠ ਬੋਲਦਾ ਲੂੰਬੜਾ ਮਿੱਟੀ ਜਿਹੀ ਹੈ ਜਾਮਣਾ ਮਹਿੰਗੀਆਂ ਪੈ ਗਈਆਂ ਸਾਰੀ ਦਿਹਾੜੀ ਮਰ ਗਈ ਸਾਰੀ ਚਰੀ ਫਰੋਲਤੀ ਕਿੰਨੀ ਵੱਢਤੀ ਹੈ ਪਰ ਚਰੀ ਕਾਹਨੂੰ ਹੈ ਮੱਕੀ ਹੈ ਚੱਲ ਕੀਤਾ ਹੈ ਨੀ ਭਾਈ ਔਖਾ ਹੋ ਗਿਆ ਪੱਠੇ ਪੁੱਠੇ ਸਾਰੇ ਵੱਢਦੇ ਚਾਚਾ ਵੱਢਦੇ ਮੈਂ ਤਾਂ ਬੇਰੀ ਵਾਲੇ ਖੇਤ ਪਾ ਗਿਆ ਸੀ ਤੜਕੇ ਹੈ ਪਾਈਪਾਂ ਬੰਦ ਕਰਨ ਗਿਆ ਸੀ ਉਹ ਤੂੰ ਐਂ ਕਰ ਸ਼ੀਰਾ ਤੂੰ ਬੇਰੀ ਵਾਲੇ ਖੇਤ ਜਾ ਉੱਥੇ ਨਾਲੇ ਤਾਂ ਮੋਟਰ ਆ ਗਈ ਤੂੰ ਐਂ ਜਾ ਕੇ ਝੋਨੇ ਦੇ ਵਿੱਚ ਪਾਈਪਾਂ ਖੋਲਿਆ ਤੇ ਨਾਲੇ ਮੈਨੂੰ ਪੱਕਾ ਪਤਾ ਉੱਥੇ ਮੋਗੇ ਦੇ ਉੱਤੇ ਆ ਹਾਂ ਪੰਜਾਂ ਤਰੀਆਂ ਜਾਮਣਾ ਹਾਂ ਪੰਜਾਂ ਤਰੀ ਦਾਤੀ ਰੱਜਿਆ ਤਾਂ ਆ ਜਾਮਣਾ ਤੂੰ ਚਾਚਾ ਕੁੱਤਾ ਹੋਊ ਜਿਹੜਾ ਤੇਰੇ ਖੇਤ ਆਊ ਮੈਂ ਤਾਂ ਪੁੱਤ ਪੋਤਿਆਂ ਨੂੰ ਵੀ ਕਹਿ ਦੂੰ ਵੀ ਉਹ ਰਾਹ ਨਾ ਪਿਓ ਚੰਗਾ ਚਾਚਾ ਉਹ ਪਰ ਉਹ ਮੇਰੇ ਗੱਲ ਚਾਚਾ ਉਹ ਕੀ ਤੂੰ ਗੱਲ ਤਾਂ ਸੁਣ ਉਹ ਜਾਮਣਾ ਤਾਂ ਲੈ ਜਾਂਦਾ ਯਾਰ ਉਹ ਕੀ ਤੂੰ ਦੇਖਿਆ ਵਧੀਜ ਇਹ ਆ ਪਈਆਂ ਤੇਰੀਆਂ ਜਾਮਣਾ ਹੈ ਅਸੀਂ ਆਪਣੇ ਖੇਤ ਜਾਮਣਾ ਤੋੜਨ ਨੂੰ ਓਏ ਅਸੀਂ ਤਾਂ ਦਈਏ ਨਾ ਜਾਮਣ ਦਾ ਪੱਤਾ ਵੀ ਤੇ ਤੂੰ ਤਾਂ ਜਾਮਣਾ ਦਾ ਲਿਫਾਫਾ ਭਰ ਲਿਆ ਕਿਉਂ ਮੁੜ ਗਿਆ ਨਾ ਜਾਮਣਾ ਨਾਲੇ ਚੱਪਲਾ ਛੱਡ ਗਿਆ ਓਏ ਐਵੇਂ ਤਾਂ ਨਹੀਂ ਮੈਨੂੰ ਲੋਕ
तेजा लुंबड़ कहते हैं।